ते आज तुहानू दर्शन करवाउण जा रहे हैं टिल्ला बाबा फरीद जी दे, जिथे बाबा फरीद जी दी चरण छोह प्राप्त धरती है। कि बाबा फरीद साहब 12वीं सदी में जदों इत्थे आए सी 1215 ईस्वी में, तो उन्होंने पहले गुरद्वारा गोदड़ी साहब आके रहे। उस तो बाद सुबह उन्होंने कोई खाण पीन का इंतजाम करने वास्ते इस कस्बे आई। ये कस्बा उस टाइम इतों का राजा मुकलहर सी, उन्हें अपने नाँ ते ही इस कस्बे का नाँ मुकलहर रखा। तां जदों बाबा फरीद साहब इस जगह ते पहुँचे तां किले दी उसारी चल रही सी। राजे दे जिहड़े अहलंकार सी उन्होंने बाबा फरीद साहब नूं पकड़ के कम ते ला लिया। तां जदों कम ते लाया तां बाबा फरीद साहब नूं गारे दी टोकरी चकाती। तां जदों गारे दी भरी टोकरी उन्होंने बाबा फरीद साहब नूं चकाई तां उन्हां दे सिर तो सवा गिठ उच्ची टोकरी हवा विच तैर रही सी। तां जदों अपना राज दे अहलंकार राजे नूं जाके दस्या भी राजा साहब वो तां कोई महापुरश फकीर ने भी असीं उन्हां नूं टोकरी चकाई सी तां उन्हां दा सभा गठ उच्ची जा रही आ। तां राजा खुद चल के इस जगह ते आया तां जिथे चिराग लग्गिया इत्थे वण सी ते राजा आके बाबा फरीद साहब दे पैरां विच डिग पिया। ते बाबा फरीद साहब ने अपने गारे दे लिबड़े हत्थ, ये पिछे जो अपना वण है ना इत्थे अपने गारे दे लिबड़े हत्थ पूंजे सी उस टाइम तों। फरीदकोट का जो जिक्र आता है तो जिक्र आता है गुरुआ पीर फकीर का, जिन्हों तन तन बाबा फरीद जी उन्हों का जिक्र आता है कि फरीदकोट की जी नींह है बाबा फरीद जी ने रखी सी। तो अज तू दर्शन करवा जा रहे हैं टिल्ला बाबा फरीद जी दे, जिथे बाबा फरीद जी की चरण छोह प्राप्त धरती है। अज उस चरण छोह प्राप्त उन्होंने धरती से खड़े हैं, तो आओ तो अंदर लेके चलते हैं दर्शन करवाने टिल्ला बाबा फरीद दे। काले मेडे कपड़े काला मेडा वेस, गुण ही भरिया मैं फिरा लोक कहन दरवेस, तुरिया तुरिया जा फरीदा तुरिया तुरिया जा। जे तू अकल लतीफ फरीदा लिखना काले लेख, आप नड़े गिरिवान माही सिरनीवा करके वेख। तुसी दर्शन कर रहे हो टिल्ला बाबा फरीद जी दे। ये बाबा जी का टिल्ला जो चरण छोह प्राप्त धरती है बाबा फरीद जी की, जेड़े तुसी जंड दे दर्शन कर रहे हो, इत्थे बाबा फरीद जी आके बैठे सन जदों इत्थे काम करदे सीगे। जदों किसी राजे ने उन्होंने हुक्म दिता सीगा काम करन दा, तां इसे वो काम तो बाद बाबा फरीद जी इसे जंड थले आके बैठे सी, इत्थे उन्होंने आराम किया सीगा। ਸਤਿ ਸ਼੍ਰੀ ਅਕਾਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਿਟੀ ਹੈੱਡਲਾਈਨ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਟਿੱਲਾ ਬਾਬਾ ਫਰੀਦ ਜੀ ਵਿਖੇ ਪਹੁੰਚ ਕੇ ਬਾਹਰ ਦੂਰ ਨੇੜੇ ਸੰਗਤਾਂ ਬੈਠੀਆਂ ਨੂੰ ਦਰਸ਼ਨ ਕਰਵਾ ਰਹੇ ਨੇ। ਬਾਬਾ ਫਰੀਦ ਸਾਹਿਬ ਦਾ ਇੱਥੇ ਇਤਿਹਾਸ ਇਹ ਆ ਜੀ ਕਿ ਬਾਬਾ ਫਰੀਦ ਸਾਹਿਬ 12ਵੀਂ ਸਦੀ ਵਿੱਚ ਜਦੋਂ ਇੱਥੇ ਆਏ ਸੀ 1215 ਈਸਵੀ ਵਿੱਚ, ਤਾਂ ਉਹਨਾਂ ਨੇ ਪਹਿਲਾਂ ਗੁਰਦੁਆਰਾ ਗੋਦੜੀ ਸਾਹਿਬ ਆ ਕੇ ਰਹੇ। ਉਹ ਦਿੱਲੀ ਤੋਂ ਪਾਕਪਟਨ ਨੂੰ ਜਾ ਰਹੇ ਸੀ, ਤਾਂ ਰਾਤ ਗੁਰਦੁਆਰਾ ਗੋਦੜੀ ਸਾਹਿਬ ਰਹੇ, ਉਹ ਆਪਣਾ ਕੋਟਪੁਰਾ ਰੋਡ 'ਤੇ ਆਏ। ਉਸ ਤੋਂ ਬਾਅਦ ਸੁਬਹਾ ਉਹਨਾਂ ਨੇ ਕੋਈ ਖਾਣ ਪੀਣ ਦਾ ਇੰਤਜ਼ਾਮ ਕਰਨ ਵਾਸਤੇ ਇਸ ਕਸਬੇ 'ਚ ਆਈ। ਇਹ ਕਸਬਾ ਉਸ ਟਾਈਮ ਇੱਥੋਂ ਦਾ ਰਾਜਾ ਮੁਕਲਹਰ ਸੀ, ਉਹਨੇ ਆਪਣੇ ਨਾਂ 'ਤੇ ਹੀ ਇਸ ਕਸਬੇ ਦਾ ਨਾਂ ਮੁਕਲਹਰ ਰੱਖਿਆ ਸੀ। ਤਾਂ ਜਦੋਂ ਬਾਬਾ ਫਰੀਦ ਸਾਹਿਬ ਇਸ ਜਗ੍ਹਾ 'ਤੇ ਪਹੁੰਚੇ ਤਾਂ ਕਿਲੇ ਦੀ ਉਸਾਰੀ ਚੱਲ ਰਹੀ ਸੀ। ਰਾਜਾ ਆਪਣੇ ਕਿਲੇ ਦੀ ਉਸਾਰੀ ਕਰਵਾ ਰਿਹਾ ਸੀ, ਤਾਂ ਉਹਨਾਂ ਦੇ ਰਾਜੇ ਦੇ ਜਿਹੜੇ ਅਹਿਲੰਕਾਰ ਸੀ ਉਹਨਾਂ ਨੇ ਬਾਬਾ ਫਰੀਦ ਸਾਹਿਬ ਨੂੰ ਪਕੜ ਕੇ ਕੰਮ 'ਤੇ ਲਾ ਲਿਆ। ਤਾਂ ਜਦੋਂ ਕੰਮ 'ਤੇ ਲਾਇਆ ਤਾਂ ਬਾਬਾ ਫਰੀਦ ਸਾਹਿਬ ਨੂੰ ਗਾਰੇ ਦੀ ਟੋਕਰੀ ਚਕਾਤੀ। ਤਾਂ ਜਦੋਂ ਗਾਰੇ ਦੀ ਭਰੀ ਟੋਕਰੀ ਉਹਨਾਂ ਨੇ ਬਾਬਾ ਫਰੀਦ ਸਾਹਿਬ ਨੂੰ ਚਕਾਈ ਤਾਂ ਉਹਨਾਂ ਦੇ ਸਿਰ ਤੋਂ ਸਵਾ ਗਿੱਠ ਉੱਚੀ ਟੋਕਰੀ ਹਵਾ ਵਿੱਚ ਤੈਰ ਰਹੀ ਸੀ। ਤਾਂ ਜਦੋਂ ਆਪਣਾ ਰਾਜ ਦੇ ਅਹਿਲੰਕਾਰ ਰਾਜੇ ਨੂੰ ਜਾ ਕੇ ਦੱਸਿਆ ਵੀ ਰਾਜਾ ਸਾਹਿਬ ਉਹ ਤਾਂ ਕੋਈ ਮਹਾਂਪੁਰਸ਼ ਫਕੀਰ ਨੇ ਵੀ ਅਸੀਂ ਉਹਨਾਂ ਨੂੰ ਟੋਕਰੀ ਚੁਕਾਈ ਸੀ ਤਾਂ ਉਹਨਾਂ ਦਾ ਸਭਾ ਗਿੱਠ ਉੱਚੀ ਜਾ ਰਹੀ ਆ। ਤਾਂ ਰਾਜਾ ਖੁਦ ਚੱਲ ਕੇ ਇਸ ਜਗ੍ਹਾ 'ਤੇ ਆਇਆ ਅੱਜ ਇੱਥੇ ਚਿਰਾਗ ਲੱਗਿਆ ਇੱਥੇ ਵਣ ਸੀ ਅਤੇ ਰਾਜਾ ਆ ਕੇ ਬਾਬਾ ਫਰੀਦ ਸਾਹਿਬ ਦੇ ਪੈਰਾਂ ਵਿੱਚ ਡਿੱਗ ਪਿਆ। ਤਾਂ ਉਹਨਾਂ ਨੇ ਟੋਕਰੀ ਲਾਈ ਅਤੇ ਰਾਜੇ ਨੇ ਮਾਫ਼ੀ ਮੰਗੀ
ਅਤੇ ਬਾਬਾ ਫਰੀਦ ਸਾਹਿਬ ਨੇ ਆਪਣੇ ਗਾਰੇ ਦੇ ਲਿਬੜੇ ਹੱਥ, ਇਹ ਪਿੱਛੇ ਜੋ ਆਪਣਾ ਵਣ ਹੈ ਨਾ ਜੀ, ਇੱਥੇ ਆਪਣੇ ਗਾਰੇ ਦੇ ਲਿਬੜੇ ਹੱਥ ਪੂੰਝੇ ਸੀ ਉਸ ਟਾਈਮ ਤੋਂ। ਤਾਂ ਫਿਰ ਰਾਜਾ ਬਾਬਾ ਫਰੀਦ ਸਾਹਿਬ ਦੇ ਪੈਰਾਂ 'ਚ ਡਿੱਗਿਆ ਤਾਂ ਉਸਨੇ ਬਾਬਾ ਫਰੀਦ ਸਾਹਿਬ ਤੋਂ ਮਾਫ਼ੀ ਮੰਗੀ ਅਤੇ ਉਹਨਾਂ ਨੇ ਬਾਬਾ ਫਰੀਦ ਸਾਹਿਬ ਨੂੰ ਬੇਨਤੀ ਕੀਤੀ, ਬਾਬਾ ਜੀ ਵੀ ਇਹ ਜਿਹੜਾ ਸ਼ਹਿਰ ਆ ਇਹ ਵੱਸਦਾ ਨਹੀਂ, ਕਿਉਂ ਇਹ ਸਤਲੁਜ ਦਾ ਇਹ ਦਰਿਆ ਇੱਧਰ ਵਗਦਾ ਸੀ ਸ਼ਹਿਰ 'ਤੇ, ਤਾਂ ਪਾਣੀ ਜਦੋਂ ਚੜ੍ਹਦਾ ਸੀ ਤਾਂ ਇਹ ਸ਼ਹਿਰ ਉੱਜੜ ਜਾਂਦਾ ਸੀ, ਕੁਛ ਇੱਧਰੋਂ ਡਾਕੂ ਚੋਰ ਆਉਂਦੇ ਸੀ ਉਹ ਲੁੱਟ ਕੇ ਲੈ ਜਾਂਦੇ ਸੀ, ਇਸ ਲਈ ਇੱਥੇ ਇਹ ਸ਼ਹਿਰ ਆਬਾਦ ਨਹੀਂ ਸੀ ਹੋ ਰਿਹਾ। ਤਾਂ ਰਾਜੇ ਨੇ ਬੜੀ ਕੋਸ਼ਿਸ਼ ਕੀਤੀ ਵਾਰੀ ਵਾਰੀ ਵਸਾਉਣ ਦੀ, ਪਰ ਸ਼ਹਿਰ ਨਾ ਵਸਿਆ। ਤਾਂ ਬਾਬਾ ਫਰੀਦ ਸਾਹਿਬ ਨੂੰ ਬੇਨਤੀ ਕੀਤੀ ਤਾਂ ਬਾਬਾ ਫਰੀਦ ਸਾਹਿਬ ਨੇ ਕਿਹਾ ਵੀ ਤੇਰੀ ਇਸ ਸ਼ਹਿਰ 'ਚੋਂ ਤੇਰੇ ਹੰਕਾਰ ਦੀ ਬਦਬੂ ਆਉਂਦੀ ਆ, ਕਿਉਂ ਉਹਨੇ ਆਪਣੇ ਨਾਮ 'ਤੇ ਹੀ ਸ਼ਹਿਰ ਦਾ ਨਾਮ ਮੁਕਲਹਾਰ ਰੱਖਿਆ ਹੋਇਆ ਸੀ। ਤਾਂ ਬਾਬਾ ਫਰੀਦ ਸਾਹਿਬ ਨੂੰ ਉਹਨਾਂ ਕਿਹਾ ਵੀ ਜੇ ਤੂੰ ਇਹ ਸ਼ਹਿਰ ਦਾ ਨਾਂ ਬਦਲ ਕੇ ਹੋਰ ਕਰ ਦੇਗਾ ਤਾਂ ਤੇਰਾ ਸ਼ਹਿਰ ਆਬਾਦ ਹੋ ਜੂਗਾ। ਤਾਂ ਰਾਜੇ ਨੇ ਬਾਬਾ ਫਰੀਦ ਸਾਹਿਬ ਦੇ ਨਾਂ 'ਤੇ ਹੀ ਫਰੀਦਕੋਟ ਸ਼ਹਿਰ ਰੱਖ ਦਿੱਤਾ। ਤਾਂ ਉਸ ਤੋਂ ਬਾਅਦ ਜਦੋਂ ਆਪਣਾ ਸ਼ਹਿਰ ਦਾ ਨਾਂ ਬਦਲਤਾ ਤਾਂ ਸ਼ਹਿਰ ਉਸ ਤੋਂ ਬਾਅਦ ਆਬਾਦ ਹੋ ਗਿਆ, ਕਿਸੇ ਤਰ੍ਹਾਂ ਦਾ ਕੋਈ ਹੜ੍ਹ ਨਹੀਂ ਆਇਆ, ਕੋਈ ਚੋਰ ਡਾਕੂ ਨਹੀਂ ਆਏ, ਅਤੇ ਬਾਬਾ ਫਰੀਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਆ। ਤਾਂ ਸਾਡੀਆਂ ਸੰਸਥਾਵਾਂ ਟਿੱਲਾ ਬਾਬਾ ਫਰੀਦ ਜੀ ਲਾ ਕਾਲਜ ਚੱਲ ਰਿਹਾ ਹੈ, ਗੁਰਦੁਆਰਾ ਗੋਦੜੀ ਸਾਹਿਬ ਹੈ, ਤਾਂ ਬਾਬਾ ਫਰੀਦ ਪਬਲਿਕ ਸਕੂਲ ਹੈ, ਸਾਡੇ ਪ੍ਰਧਾਨ ਸਾਹਿਬ ਨੇ, ਚੇਅਰਮੈਨ ਸਾਹਿਬ ਸਾਰੀਆਂ ਸੰਸਥਾਵਾਂ ਦੇ, ਸਰਦਾਰ ਇੰਦਰਜੀਤ ਸਿੰਘ ਖਾਲਸਾ ਉਹਨਾਂ ਦੀ ਅਗਵਾਈ ਹੇਠ ਸਾਰੀਆਂ ਸੰਸਥਾਵਾਂ ਸਮੁੱਚੀ ਮਨੁੱਖਤਾ ਦੀ ਭਲਾਈ ਵਾਸਤੇ ਬਹੁਤ ਵਧੀਆ ਕਾਰਜ ਕਰ ਰਹੇ ਨੇ। ਇੱਕ ਭਾਈ ਸਾਹਿਬ, ਇੱਕ ਨਾ ਬਾਬਾ ਫਰੀਦ ਜੀ ਨੂੰ ਲੋਕ ਕਹਿੰਦੇ ਨੇ ਸ਼ਕਰਗੰਜ ਕਹਿੰਦੇ ਨੇ, ਕਿਉਂ ਕਿਹਾ ਜਾਂਦਾ? ਸ਼ਕਰਗੰਜ ਬਾਬਾ ਫਰੀਦ ਸਾਹਿਬ ਨੂੰ ਇਸ ਲਈ ਕਿਹਾ ਜਾਂਦਾ ਸੀ ਕਿ ਕੁਛ ਇਤਿਹਾਸਕਾਰਾਂ ਦੇ ਅੱਡ ਅੱਡ ਵਿਚਾਰ ਨੇ, ਪਰ ਮੇਨ ਇਹ ਆਈ ਆ ਵੀ ਬਾਬਾ ਫਰੀਦ ਸਾਹਿਬ ਦੀ ਬਾਣੀ ਬੋਲਬਾਣੀ 'ਚ ਬਹੁਤ ਮਿਠਾਸ ਸੀ, ਬਹੁਤ ਵਧੀਆ ਪਿਆਰ ਵਾਲੇ ਨਿੱਘੇ ਸੁਭਾਅ ਦੇ ਸੀ, ਤਾਂ ਉਹਨਾਂ ਨੂੰ ਜਿਵੇਂ ਮਿਠਾਸ ਹੁੰਦੀ ਸ਼ੱਕਰ ਵਿੱਚ, ਉਸ ਤਰ੍ਹਾਂ ਉਹਨਾਂ ਦਾ ਨਾਮ ਸ਼ਕਰਗੰਜ ਪਿਆ।